खिच के गए सी फुल तैयारी दिल्ली जित ली वीवी वारी। कोई रिस्की कर लू वह गभरू शेर जवाना की, छड़ जकारा बापू होगी जित किसान। जेडे मुसलमान वीर सीगे, जेडे हिंदू वीर सीगे, जेडे ईसाई सीगे, सिख धर्म नाल जां सब कासे दे नाल, वो मैं अज देखे हो लोग आवी दी मिल मिल के उत्थे रोंदे जफियां पाउंदे देखे। और जे कोई लीडर हुंदा विच किसी सियासी लीडर ते उहने विक जाणा सीगा, क्योंकि उहनां दा मुल तां तुहानूं पता 5 करोड़ 4 करोड़ हुंदा है। उन्हें दस्या कहिंदा वी मैं कहिंदा इह तां 300 साल लड़दे रहे आ, तुसीं किहड़े भुलेखे च फिरदे हो। जदों किसानां ने मोदी की माँ को चिट्ठी लिखी सी, माँ मोदी की बोलती कहिंदी हत्थ पट्टां ते मार वे मैं गलती कीती जम के, तेरे वर्गा पुत मकार आ की पंगा लै लिया चंद्रिया सिते सुते छेड़ले सिंह सरदार। बस साल तो थोड़े रह गए, असी बहुत ही उम्र तक खा गए हैं, पर जो गल करनी चाहना है वह सोचनी जरा सरोत्या ने, असी जो दुनिया से देख लिया वह कितों वेखना पोत्या। आम तो गाना लिखते ना बच के नंघी नहीं फुला आ गए पोच में पग्गां वाले, पर पग्गां वाले जिहड़े इज्जतां बचाउंदे हुंदे आ। जिथे पवे मुसीबत भारी उत्थे पहुँचती है सरदारी, बांह फड़ लैंदे जाके दुखियां ते बीमारां दी। ये दुनिया में कैसी कौम है सिंह सरदारा, साढ़े वाले तो ही नहीं सुने कहीं ब्लड प्रैशर। अज किसी के घर जावड़ो कड़े बेबे पई आ कहते ब्लड वध्या, आ फलाना पिया कहते ब्लड घटिया। पहला वो कंट्री जरा दुनिया के सब तो अमीर हुंदा सी, जिहदे कोल पेट्रोल निकलता इस धरती चो, पर आउण वाले कुछ सालों के ना वो कंट्री अमीर होगा जिहदे कोल पानी होगा धरती। पहला हुंदा सी दरियावां दे विच पानी, फिर आ गया खूह दे विच पानी, फिर आ गया नलके दे विच पानी, हुण आ गया बोतल दे विच। क्योंकि मुंडा की करता जे प्यो कर पढ़ता कोई नहीं आईलेट वाली कुड़ी लभ लाँ। मैनू बड़े लोगों के फोन आए जदों आ केस आया सी बेअंत कौर कुड़ी जी जिहदा हसबैंड ने सुसाइड कर, मेरे 7 बैंड आए तू भी ताइयों पैसे लाए, कहिंदी मेरे 7 बैंड आए तू भी ताइयों पैसे लाए, जिन्हां कीती नहीं पढ़ाई किवें बाहर जाता है। जुआ खेडदे बथेरे, कोई जित जाता है तो कोई हार जाता है। कईयां ने उत्थे जिहड़े नंबर प्लेटां लईयां कार दीयां उहदे पिछे लिखाया नंबरदार, किसी ने लिखाया गुंडा। मैं ही गल सुनो, पहली गल तो ना जिहड़ी है तुसीं नंबरदारी है जां सरदारी है इहनूं दिल्ली रखाया करो। पीएनओ मीडिया ग्रुप के नाल जुड़े सारे सज्जणां दा स्वागत। दोस्तों मैं सुखनैब सिंह सिद्धू पिंड मलके जिला मोगा तो तुहाडे नाल सांझ पा रहा। बस का टोरंटो पिंड मलके आ भौर दा, करी कितने मेल रब्बा दिल्ली ते लाहौर दा। दिल्ली ते लाहौर वाला गीत असीं सारयां ने सुणिया, जदों दिल्ली लाहौर वाले गीत का जिक्र आउंदा तां मक्खण बराड होरां दा ते मलके पिंड का जिक्र आ जांदा। तो जदों कितें साडी गड्डी दा मूँह मलके वल हुंदा तां पहला टिकाणा मक्खण बराड होरां दा घर हुंदा, क्योंकि बराड साहब दे नाल सांझां कुछ इहो जिहियां। अज्ज पंजाब दीआं किसान मोर्चे दीआं ते कई होर सांझां दा जिक्र करन दे वास्ते मक्खण बराड दे विहड़े दे विच बैठे हां। आओ माणीए कुछ गल्लां दा आनंद। ਬਰਾੜ ਸਾਹਿਬ ਸਵਾਗਤ ਜੀ, ਆਇਆਂ ਨੂੰ ਖੁਸ਼ ਆਮਦੀ। ਬਹੁਤ ਬਹੁਤ ਧੰਨਵਾਦ ਜੀ। ਸੁਖਨੈਬ ਸਿੱਧੂ ਜੀ, ਤੁਸੀਂ ਮੈਨੂੰ ਪਤਾ ਵੀ ਜਦੋਂ ਕਿਤੇ ਲੰਘਦੇ ਆ ਤਾਂ ਭੁੱਲਦੇ ਨਹੀਂ ਗੇ, ਅਤੇ ਜ਼ਰੂਰ ਉਸ ਦਿਨ ਕਹਿੰਦੇ ਦਰਸ਼ਨ ਦੇ ਕੇ ਜਾਂਦੇ ਹਾਂ, ਅਤੇ ਤੁਹਾਡਾ ਵੀ ਵੈਲਕਮ ਜੀ ਆਇਆਂ ਨੂੰ ਜੀ। ਅੱਜ ਜਿਹੜੇ ਵੇਲੇ ਆਪਾਂ ਬਰਾੜ ਸਾਹਿਬ ਗੱਲ ਕਰ ਰਹੇ ਹਾਂ ਤਾਂ ਪੰਜਾਬ ਆਪਦੇ ਘਰਾਂ ਨੂੰ ਮੁੜ ਰਹੇ ਨੇ, ਦਰਸ਼ਨ ਦੇਣ ਲੱਗੇ ਨੇ ਜੀ। ਦਿੱਲੀ ਗਏ ਸੀ ਬੜੇ ਹੌਸਲੇ ਦੇ ਨਾਲ, ਹਿੰਮਤ ਦੇ ਨਾਲ, ਦੁੱਖ ਦੇ ਨਾਲ ਵੀ ਗਏ ਸੀ, ਚਾਹ ਨਹੀਂ ਸੀ ਕਿਸੇ ਜੀ। ਅੱਜ ਜਿੱਤ ਕੇ ਮੁੜ ਰਹੇ ਨੇ, ਕੀ ਕਹਿੰਦੀ ਆ ਤੁਹਾਡੀ ਕਲਾ? ਹਾਂ ਬਿਲਕੁਲ ਜੀ, ਜਿਹੜੀ ਜਿੱਤ ਦੀ ਮੁਬਾਰਕ ਹੈ ਸਾਰਿਆਂ ਨੂੰ। ਇਹਦੇ 'ਚ ਜਿਹੜਾ ਇਹ ਸਿਹਰਾ ਹੈ, ਇਹ ਮਜ਼ਦੂਰ ਕਿਸਾਨ ਏਕਤਾ ਜਿਹੜੀ ਉਹਦੇ ਸਿਰ 'ਤੇ ਜਾਂਦਾ। ਔਰ ਸਭ ਤੋਂ ਵੱਡਾ ਸਾਨੂੰ ਜਦੋਂ ਕੋਈ ਇੱਕ ਨੁਕਸਾਨ ਜ਼ਰੂਰ ਹੋਇਆ, ਜੇ ਕਿਤੇ 1 ਸਾਲ ਪਹਿਲਾਂ ਇਹ ਜਿਹੜੇ ਬਿੱਲ ਬਣੇ ਸੀ ਉਹਨਾਂ ਨੂੰ ਕਿਤੇ ਰੱਦ ਕਰ ਦਿੰਦੇ ਪ੍ਰਧਾਨ ਮੰਤਰੀ ਜੀ, ਅਤੇ ਸਾਡਾ ਜਿਹੜਾ 700 ਕਿਸਾਨ ਆ ਜਿਹੜਾ ਸ਼ਹੀਦੀ ਪਾ ਗਿਆ 700 ਤੋਂ ਵੱਧ, ਉਹ ਜਿਹੜੇ ਆ ਹੋ ਸਕਦਾ ਵੀ ਬਚ ਸਕਦੇ ਹੋਣ। ਕਰੋੜਾਂ ਰੁਪਏ ਭਾਰਤ ਸਰਕਾਰ ਦੇ ਬਚ ਜਾ ਸਕਦੇ ਸੀ ਅਤੇ ਨਮੋਸ਼ੀ ਹੁਣੋਂ ਬਚ ਸਕਦੀ ਸੀ। ਹਾਂਜੀ, ਕਰੋੜਾਂ ਰੁਪਈਆ ਉਹਨਾਂ ਦਾ ਵੀ ਅਤੇ ਕਰੋੜਾਂ ਰੁਪਈਆ ਜਿਹੜਾ ਆਪਣੇ ਧਰਨੇ ਦੇ ਜਿਹੜੇ ਜੋ ਕੁਛ ਹੋਇਆ, ਜੋ ਅਸੀਂ ਬਾਹਰ ਵਿਦੇਸ਼ੀ ਵੀਰਾਂ ਦਾ ਵੀ ਬਹੁਤ ਬਹੁਤ ਸਹਿਯੋਗ ਹੈ। ਬਿਲਕੁਲ, ਔਰ ਜਿਹਦਾ ਜਿਹਦਾ ਵੀ ਕਿਸੇ ਦਾ ਸਹਿਯੋਗ ਹੈ ਨਾ, ਸਾਰਿਆਂ ਦੇ ਵਾਸਤੇ ਬਹੁਤ ਬਹੁਤ ਧੰਨਵਾਦ ਹੈ। ਅਤੇ ਅਸੀਂ ਜਿਸ ਦਿਨ ਮੈਂ ਆਇਆ 19 ਤਰੀਕ ਨੂੰ, ਉਸੇ ਦਿਨ ਹੀ ਸੁਬਾ ਮੈਂ ਹਜੇ ਪਿਆ ਹੀ ਸੀਗਾ ਅਤੇ ਮੇਰੇ ਲੜਕੇ ਨੇ ਆ ਕੇ ਮੈਨੂੰ ਦੱਸਿਆ, ਰੋਕੀ ਨੇ ਕਹਿੰਦਾ ਡੈਡੀ ਕਹਿੰਦਾ ਬਿੱਲ ਰੱਦ ਹੋ ਗਏ, ਮਾਰੀ ਰਜਾਈ ਚਲਾ ਕੇ। ਮੈਂ ਜੀ ਹਾਂ ਰਜਾਈ ਚਲਾ ਕੇ ਮਾਰੀ ਕਲਮ ਚੱਕ ਲਈ, ਮੈਂ ਕਿਹਾ ਵੀ ਫਿਰ ਗੀਤ ਬਣਦਾ ਲਿਖਣਾ। ਤੋ ਫਿਰ ਮੈਂ ਉਹ ਗੀਤ ਲਿਖਿਆ ਜੀ, ਜਦੋਂ ਕਰਕੇ ਗਏ ਸੀ ਖਿੱਚ ਕੇ ਗਏ ਸੀ ਫੁੱਲ ਤਿਆਰੀ ਦਿੱਲੀ ਜਿੱਤ ਲਈ ਵੀਹਵੀਂ ਵਾਰੀ। ਕੋਈ ਰਿਸਕੀ ਕਰ ਲੂ ਉਹ ਗੱਭਰੂ ਸ਼ੇਰ ਜਵਾਨਾਂ ਦੀ, ਛੱਡ ਜਕਾਰਾ ਬਾਪੂ ਹੋ ਗਈ ਜਿੱਤ ਕਿਸਾਨਾਂ ਦੀ। ਬਿਲਕੁਲ, ਹਾਂਜੀ, ਫਿਰ ਸੰਧੂ ਸਰਜੀਤ ਨੇ ਗਾਇਆ ਜੀ। ਉਸੇ ਵੇਲੇ ਹੀ ਮੈਂ ਜਦੋਂ ਲਿਖਤਾ 1 ਘੰਟੇ ਦੇ ਵਿੱਚ ਵਿੱਚ, ਅਤੇ ਮੈਂ ਸੰਧੂ ਮੈਨੂੰ ਮੈਂ ਐਕਚੁਅਲੀ ਫੋਨ ਕੀਤਾ ਗਿੱਲ ਹਰਦੀਪ ਨੂੰ, ਉਹ ਮੈਨੂੰ ਕਹਿੰਦਾ ਵੀ ਮੈਂ ਬਾਹਰ ਹਾਂ ਅਤੇ ਤੂੰ ਇੱਥੇ ਹਾਂ, ਅਤੇ ਇਹਨੂੰ ਕੰਮ ਨੂੰ ਆਪਾਂ ਨੂੰ ਟਾਈਮ ਲੱਗ ਜੂਗਾ, ਅਤੇ ਇਹਦੇ ਨਾਲ ਬਿਹਤਰੀ ਹੈ ਜੇ ਤੈਨੂੰ ਇੱਥੇ ਕੋਈ ਗਾਹਕ ਮਿਲਦਾ ਹੈਗਾ ਗਾਉਣ ਵਾਲਾ ਅਤੇ ਉਹਦੇ ਨਾਲ ਤੂੰ ਗੱਲ ਕਰ। ਸਹੀ, ਤੋ ਫਿਰ ਮੈਂ ਸੰਧੂ ਸਰਜੀਤ ਨੂੰ ਫੋਨ ਕੀਤਾ, ਉਹ ਮੈਨੂੰ ਕਹਿਣ ਲੱਗਾ ਮੈਂ ਚੰਡੀਗੜ੍ਹ ਹੀ ਫਿਰਦਾ ਬਾਈ, ਕਹਿੰਦਾ ਭੇਜ ਦੇ ਦਵਾ ਦਾ।
मैं भेजा शाम को रेडी करता जी उन्हें क्या बात। तो फिर साढ़े को टाइम भी इन्ना है नहीं कि असी वो हजे वीडियो भी नहीं बनाई तो वो असी जो गाना और रिलीज़ करता तो बड़ी खुशी की गल। कल परसों मेरे पिंड के लोग गए थे दिल्ली वो दसते मैंने कहते चाचा तेन बधाई हूँ वो गाँव तो इतने ट्रैक्टर के उत्ते बज रहा कहते हरियाणे वाले भी लाई जाते। बिल्कुल हरियाणे ते पंजाब दीआं सांझां जिहड़ियां पै गईआं तुसीं तां लहिंदे ते चढ़दे दी पंजाब दी जिहड़ी सांझ आ उहदे वास्ते गीत लिखे और असीं दुआ भी करदे आ साडी अरदास भी उहो है ते जदों साडे छोटे ते वड्डे भा मिल जांदे ने दोन्ने भरा मिल जांदे ने पाणीआं दे मसले हल हो गए कई होर रौले रप्पे से उहनूं जिठे गए इहदा प्लस पॉइंट भी देख लो धरने दा। बहुत ही बड़ा प्लस पॉइंट इस ते इह है इक लोकां दीआं सांझां बड़ीआं जिहड़ीआं धार्मिक सांझां जिहड़े मुसलमान वीर सीगे जिहड़े हिंदू वीर सीगे जिहड़े ईसाई सीगे सिख धर्म नाल जां सब कासे दे नाल वो मैं अज देखे हो लोग आज दी मिल मिल के उत्थे रोंदे जफ्फियां पाउंदे देखे है कहिंदे यार असीं एक दूजे नूं किवें भुलांगे। सो इस करके वह मैनू जिहड़ा अज फिर देख के एक जिहड़ा सीगा ते मैनू याद आया ते मैनू एक गायक दा फोन आया मुंडा हैगा उहदा हरमलाप गिल जी मैनू कहिंदा बराड़ साहब भी एक होर लिख मेरे वास्ते भी लिख के दिओ गीत। फिर मैं वो जिहड़ा गीत लिखिया सीगा अज ही हजे मैं लिख के ते उहनूं हजे भेजिआ ही है। ਬਰਾੜ ਸਾਹਿਬ ਤੁਹਾਡੀ ਵੀ ਉਮਰ ਕਾਫੀ ਹੈ ਤੇ ਚਲੋ ਅਸੀਂ ਵੀ ਕਾਫੀ ਕੁਝ ਦੇਖਿਆ ਬਹੁਤ ਸਾਰੀਆਂ ਮੂਵਮੈਂਟਸ ਆਪਾਂ ਦੇਖੀਆਂ ਨੇ ਜੀ ਪਰ ਕਦੇ ਜਿੱਤਾਂ ਇਹ ਨਹੀਂ ਦੇਖੀ ਸੀ ਔਰ ਜਿੱਤਣ ਤੋਂ ਬਾਅਦ ਫਤਿਹ ਦੇ ਮਾਰਚ ਪਹਿਲੀ ਵਾਰ ਸਾਡੀਆਂ ਅੱਖਾਂ ਦੇ ਸਾਹਮਣੇ। ਬਿਲਕੁਲ ਜੀ ਬਿਲਕੁਲ ਔਰ ਬਣਦਾ ਵੀ ਸੀਗਾ ਇਹ ਫਤਿਹ ਦਾ ਮਾਰਚ ਜਿਹੜਾ ਸੀਗਾ ਔਰ ਸਭ ਤੋਂ ਵੱਡੀ ਗੱਲ ਤਾਂ ਮੈਂ ਉਹੀ ਮੋੜ ਘੋੜ ਕੇ ਆਉਂਦੀ ਜਿਹੜਾ ਏਕਾ ਸੀ ਨਾ ਜੀ ਏਕੇ ਦੇ ਵਿੱਚ ਬਰਕਤ ਜਿਹੜੀ ਹੁੰਦੀ ਔਰ ਵਾਕਈ ਸਿੱਧ ਕਰਕੇ ਦਿਖਾਤੀ ਇਹਨਾਂ ਨੇ ਜਿਹੜੇ ਸਾਡੀਆਂ ਕਿਸਾਨ ਜਥੇਬੰਦੀਆਂ ਸੀਗੀਆਂ ਔਰ ਜੇ ਕੋਈ ਲੀਡਰ ਹੁੰਦਾ ਵਿੱਚ ਕਿਸੇ ਸਿਆਸੀ ਲੀਡਰ ਤਾਂ ਉਹਨੇ ਵਿਕ ਜਾਣਾ ਸੀਗਾ। ਸਹੀ ਹੈ ਕਿਉਂਕਿ ਉਹਨਾਂ ਦਾ ਮੁੱਲ ਤਾਂ ਤੁਹਾਨੂੰ ਪਤਾ 5 ਕਰੋੜ 4 ਕਰੋੜ ਹੁੰਦਾ ਅਤੇ ਇੱਥੇ ਮੇਰਾ ਖਿਆਲ ਪਤਾ ਨਹੀਂ ਕਿੰਨੇ ਕੁ ਇਹਨਾਂ ਲੋਕਾਂ ਨੂੰ ਉਹਨਾਂ ਨੇ ਔਫਰਾਂ ਦਿੱਤੀਆਂ ਹੋਣਗੀਆਂ ਜਾਂ ਕੁਛ ਕੀਤਾ ਹੋਊਗਾ ਪਰ ਉਹਨਾਂ ਨੂੰ ਇਹ ਮੈਂ ਕਹਿੰਦਾ ਸਿੱਧ ਉਹਨਾਂ ਦਾ ਦੇਖਿਆ ਕਿ ਉਹ ਵਿਕੇ ਨਹੀਂ। ਬਿਲਕੁਲ ਝੁਕੇ ਵੀ ਨਹੀਂ ਅਤੇ ਵਿਕੇ ਝੁਕੇ ਵੀ ਨਹੀਂ। ਹਾਂ ਮੋਦੀ ਸਰਕਾਰ ਨੂੰ ਤੁਹਾਡੇ ਮੁਤਾਬਕ ਕੀ ਵਹਿਮ ਸੀ ਇਹਨਾਂ ਨੇ ਸਾਡਾ ਇਤਿਹਾਸ ਨਹੀਂ ਪੜ੍ਹਿਆ ਸੀ ਜਿਹਨਾਂ ਨੂੰ ਇਹ ਪਤਾ ਹੋਵੇ ਕਿ ਪੰਜਾਬ ਵਾਲੇ ਤਾਂ ਸਿਕੰਦਰ ਦੇ ਮੂਹਰੇ ਖੜ ਜਾਂਦੇ ਆ ਪੋਰਸ ਬਣ ਕੇ? ਉਹ ਦੱਸਿਆ ਜੀ ਇਹਨਾਂ ਨੂੰ ਸੱਤਿਆਪਾਲ ਮਲਿਕ ਮੇਰਾ ਖਿਆਲ ਆ ਤੁਸੀਂ ਜਾਣਦੇ ਹੋਵੋਗੇ ਉਹ ਮੇਘਾਲਿਆ ਦਾ ਰਾਜਪਾਲ ਪਤਾ ਨਹੀਂ ਕਿਹੜੇ ਸਟੇਟ ਦਾ ਹੈਗਾ ਨਾ ਉਹਨੇ ਦੱਸਿਆ ਕਹਿੰਦਾ ਵੀ ਮੈਂ ਕਿਹਾ ਇਹ ਤਾਂ 300 ਸਾਲ ਲੜਦੇ ਰਹੇ ਆ ਤੁਸੀਂ ਕਿਹੜੇ ਭੁਲੇਖੇ 'ਚ ਫਿਰਦੇ ਹੋ ਅਤੇ ਠੀਕ ਆ ਕਿ ਨਹੀਂ ਇਹਨਾਂ ਨੇ ਤਾਂ ਕੀ ਕੁਛ ਕੀਤਾ ਉੱਧਰ ਜਾਗ ਜਨਰਲ ਵੈਦਿਆ ਨੂੰ ਉੱਧਰ ਜਿਹਨੂੰ ਕੋਲ ਡਾਇਰ ਨੂੰ ਉਸ ਤੋਂ ਬਾਅਦ ਵੀ ਜੋ ਵੀ ਹੋਇਆ ਉਹ ਕਹਿੰਦੇ ਅੱਜ ਤੱਕ ਤੈਨੂੰ ਨਸ਼ਾ ਹੈ ਪਰ ਉਹ ਜਿਹੜਾ ਪ੍ਰੈਸ ਰਿਪੋਰਟਰ ਸੀ ਉਹਨਾਂ ਨਾਲ ਗੱਲ ਕਰਦਾ ਸੀ ਉਹ ਕਹਿੰਦਾ ਜੀ ਤੁਸੀਂ ਤਾਂ ਭਾਜਪਾ ਦੇ ਵਿੱਚ ਤੁਹਾਨੂੰ ਡਰ ਨਹੀਂ ਲੱਗਦਾ? ਉਹ ਕਹਿੰਦਾ ਮੈਂ ਤਾਂ ਉਹਨੂੰ ਸਿੱਧੀ ਮੱਤ ਦੇ ਰਿਹਾ ਮੈਂ ਕਿਹੜਾ ਪੁੱਠੀ ਮੱਤ ਦੇ ਰਿਹਾ ਕਹਿੰਦਾ ਮੈਂ ਤੁਹਾਨੂੰ ਦੱਸ ਰਿਹਾ ਵੀ ਤੂੰ ਇਹ ਕੀ ਕਰ ਲਿਆ ਕੰਮ ਇਹ ਤਾਂ ਲੈ ਲਾ ਵਾਪਸ ਜਿਹੜਾ ਮੇਰਾ ਪਹਿਲਾ ਗੀਤ ਸੀ ਨਾ ਉਹਦੇ ਵਿੱਚ ਹੀ ਵੀ ਇਹ ਗੱਲਾਂ ਆਉਂਦੀਆਂ ਸੀਗੀਆਂ ਉਹ ਇਸ ਕੌਰ ਆ ਕੁੜੀ ਉਹਨੇ ਗਾਇਆ ਸੀਗਾ ਜਦੋਂ ਕਿਸਾਨਾਂ ਨੇ ਮੋਦੀ ਦੀ ਮਾਂ ਨੂੰ ਚਿੱਠੀ ਲਿਖੀ ਸੀ ਫਿਰ ਮੋਦੀ ਦੀ ਮਾਂ ਜਿਹੜੀ ਉਹ ਆਪਦੇ ਮੁੰਡੇ ਨੂੰ ਮਤਾਂ ਦਿੰਦੀ ਹੈ ਅਤੇ ਉਹ ਸੀਗਾ ਮਾਂ ਮੋਦੀ ਦੀ ਬੋਲਦੀ ਕਹਿੰਦੀ ਹੱਥ ਪੱਟਾਂ 'ਤੇ ਮਾਰ ਵੇ ਮੈਂ ਗਲਤੀ ਕੀਤੀ ਜੰਮ ਕੇ ਤੇਰੇ ਵਰਗਾ ਪੁੱਤ ਮਕਾਰ ਆਹ ਕੀ ਪੰਗਾ ਲੈ ਲਿਆ ਚੰਦਰਿਆ ਸਿੱਤੇ ਸੁੱਤੇ ਛੇੜ ਲਏ ਸਿੰਘ ਸਰਦਾਰ ਇਹਨਾਂ ਦੇ ਪੁੱਤ ਪੋਤਰੇ ਬੀਬੀਆਂ ਵੇ ਕਦੇ ਨਹੀਂ ਮੰਨਦੇ ਹਾਰ ਇਹਨਾਂ ਨੂੰ 10ਵੇਂ ਗੁਰ ਦਾ ਥਾਪੜਾ ਜਿਹਦੇ ਸਾਹਿਬਜ਼ਾਦੇ ਸੀ ਚਾਰ ਦਿੱਲੀ ਘੇਰੀ 4 ਸਪੇਰਿਓਂ ਪਹਿਲਾਂ ਜਿੱਤੀ 19 ਵਾਰ ਤੇਰੇ ਸਾਰੇ ਬੈਰੀਅਰ ਟੱਪ ਕੇ ਤੇਰੇ ਆਣ ਖੜ੍ਹੇ ਦਰਬਾਰ ਵਿੱਚ ਤੇਰੀ ਇੱਟ ਖੜਕਾਉਣਗੇ ਜੇ ਲਈ ਇਹਨਾਂ ਨੇ ਧਾਰ ਹਲੇ ਸ਼ੁਕਰ ਮਨਾ ਤੂੰ ਰੱਬ ਦਾ ਇਹ ਬੈਠੇ ਬਿਨ ਹਥਿਆਰ ਕਹਿੰਦੇ ਹਲੇ ਸ਼ੁਕਰ ਮਨਾ ਤੂੰ ਰੱਬ ਦਾ ਇਹ ਬੈਠੇ ਬਿਨ ਹਥਿਆਰ ਉਹ ਤੈਨੂੰ ਬਾਦਲ ਛੱਡ ਕੇ ਭੱਜ ਗਏ ਜਿਹੜੇ ਪੱਕੇ ਸੀ ਤੇਰੇ ਯਾਰ ਤੇ ਕਹਿੰਦੇ ਤੈਨੂੰ ਉਹ ਵੀ ਛੱਡ ਕੇ ਭੱਜ ਗਏ ਜਿਹੜੇ ਪੱਕੇ ਸੀ ਤੇਰੇ ਯਾਰ ਕਹਿੰਦੇ ਇਤਿਹਾਸ ਬਣੂਗਾ ਕੱਲ੍ਹ ਨੂੰ ਜਿਹੜੇ ਲਿਖ ਗਿਆ ਮੱਖਣ ਬਰਾੜ ਉਹ ਵੀ ਗਾਣਾ ਜਿਹੜਾ ਸੀ ਉਹ ਬਹੁਤ ਚੱਲਿਆ। ਬਰਾੜ ਸਾਹਿਬ ਫਿਰ ਹੋਰ ਕੀ ਕੁਛ ਲਿਖਿਆ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਲੋਕਡਾਊਨ ਵੀ ਚੱਲ ਰਿਹਾ ਸੀਗਾ ਵਿਦੇਸ਼ਾਂ 'ਚ ਵੀ ਲੋਕ ਕੁੱਕੜਾਂ ਨੂੰ ਤਾੜੇ ਪਏ ਸੀ ਘਰਾਂ ਦੇ ਵਿੱਚ ਇੱਥੇ ਵੀ ਬਿਲਕੁਲ ਜੀ ਆਉਣ ਨੂੰ ਤਰਸਦੇ ਵੀ ਸੀ। ਹਾਂਜੀ ਕਾਫੀ ਤਰਸਦੇ ਸੀ ਔਰ ਹਜੇ ਵੀ ਕਈ ਤਰਸੀ ਜਾਂਦੇ ਆ ਔਰ ਫਿਰ ਉਹਨਾਂ ਨੂੰ ਉਹੀ ਡਰ ਜਿਹੜਾ ਸਤਾ ਰਿਹਾ ਵੀ ਸ਼ਾਇਦ ਕਿਤੇ ਫਿਰ ਨਾ ਉਹੀ ਕੰਮ ਸ਼ੁਰੂ ਹੋ ਜੇ ਕਿਉਂਕਿ ਪਿਛਲੀ ਵਾਰੀ ਮੈਂ ਤਾਂ ਜੇ ਰੋਕੀ ਅਸੀਂ ਆਏ ਹਾਂ ਅਤੇ ਸਾਡੀ 25 ਮਾਰਚ ਦੀ ਫਲਾਈਟ ਸੀ ਅਤੇ 23 ਮਾਰਚ ਨੂੰ ਫਲਾਈਟਾਂ ਬੰਦ ਹੋ ਗਈਆਂ ਤਾਂ ਉਦੋਂ ਫਿਰ ਸਪੈਸ਼ਲੀ 27 ਜੂਨ ਨੂੰ ਗਏ ਅਸੀਂ ਇੱਥੋਂ ਔਰ 1 ਵੇ ਟਿਕਟ ਜਿਹੜੀ ਸੀ $2600 ਦੀ ਲੈ ਕੇ ਹੁਣ ਲੋਕ ਉਹਨਾਂ ਗੱਲਾਂ ਤੋਂ ਕਾਫੀ ਡਰਦੇ ਆ ਅਤੇ ਲਿਖਣ ਵਾਲੀ ਜਿਹੜੀ ਗੱਲ ਹੈਗੀ ਆ ਮੈਂ 2-3 ਗੀਤ ਜਿਹੜੇ ਹੋਰ ਲਿਖੇ ਤੁਹਾਨੂੰ ਪਤਾ ਮੈਂ ਸਾਲ 'ਚ 1 ਜਾਂ 2 ਗੀਤ ਲਿਖਦਾ ਹੁੰਦਾ ਉਸ ਤੋਂ ਵੱਧ ਨਹੀਂ ਮੈਂ ਕਦੇ ਗੀਤ ਲਿਖੇ ਅਤੇ ਹੁਣ ਮੈਂ ਕੋਸ਼ਿਸ਼ ਕਰ ਰਿਹਾ ਇੱਕ ਮੇਰਾ ਗੀਤ ਹੈਗਾ ਜਿਹੜੀਆਂ ਮੈਂ ਨਵੀਆਂ ਗੱਲਾਂ ਕਿਉਂਕਿ ਆਪਾਂ ਪੁਰਾਣੀਆਂ ਗੱਲਾਂ ਬਹੁਤ ਵਾਰੀ ਕਰ ਚੁੱਕੇ ਹਾਂ ਸਹੀ ਅਤੇ ਇਸ ਕਰਕੇ ਆਪਾਂ ਨਵੀਆਂ ਗੱਲ ਕਰਨ ਲੱਗੇ ਹਾਂ ਮੈਂ ਕਈ ਕਾਫੀ ਦਫ਼ਾ ਗੱਲਾਂ ਕਰਦੇ ਹੁੰਦੇ ਕੱਲ੍ਹ ਵੀ ਅਸੀਂ ਮੋੜ 'ਤੇ ਖੜ੍ਹੇ ਸੀ ਇੱਕ ਬੰਦਾ ਕਹਿਣ ਲੱਗਾ ਯਾਰ ਵੀ ਕਿਹੜੇ ਆਪਾਂ ਹਾਲ ਸੁਹਾਗੇ ਹਾਂ ਪੰਜਾਲੇ ਜੇ ਉਹ ਕੁਛ ਦੇਖਿਆ ਆਪਾਂ ਜਿਹੜੇ ਫੜੇ ਦੇਖੇ ਆ ਸਾਰਾ ਕੁਛ ਦੇਖਿਆ ਵੀ ਅੱਜ ਕੱਲ੍ਹ ਦੇ ਜਿਹੜੇ ਜਵਾਕ ਹੈ ਵਿਚਾਰੇ ਇਹਨਾਂ ਨੇ ਕੀ ਦੇਖਿਆ ਕਲਾ ਕਿ ਕੰਪਿਊਟਰ 'ਤੇ ਜਾਂ ਫੋਨ ਆਹ ਠੀਕ ਨਹੀਂ ਉਸ ਗੱਲ ਨੂੰ ਲੈ ਕੇ ਮੈਂ ਇੱਕ ਗੀਤ ਲਿਖਣਾ ਸ਼ੁਰੂ ਕੀਤਾ ਹੈਗਾ
ਅਤੇ ਉਹ ਮੈਂ ਗੀਤ ਜਿਹੜਾ ਸੀ ਬਹੁਤ ਜਲਦੀ ਮੁਕੰਮਲ ਹੋ ਜੂਗਾ ਮੇਰਾ ਹਜੇ ਮੈਂ ਥੋੜ੍ਹਾ ਸਟਾਰਟ ਕੀਤੀ ਆ ਉਹਦੀ ਅਸੀਂ ਬਹੁਤੇ ਕਿਸਮਤ ਵਾਲੇ ਹਾਂ ਜਿਹੜੇ ਨਵੀਂ ਸਦੀ ਵਿੱਚ ਆ ਗਏ ਹਾਂ ਬਸ ਸਾਲ ਤਾਂ ਥੋੜ੍ਹੇ ਰਹਿ ਗਏ ਆ ਅਸੀਂ ਬਹੁਤ ਹੀ ਉਮਰ ਤਾਂ ਖਾ ਗਏ ਹਾਂ ਪਰ ਜੋ ਗੱਲ ਕਰਨੀ ਚਾਹੁੰਦਾ ਹੈ ਉਹ ਸੋਚਣੀ ਜ਼ਰਾ ਸਰੋਤਿਆਂ ਨੇ ਅਸੀਂ ਜੋ ਦੁਨੀਆ 'ਤੇ ਦੇਖ ਲਿਆ ਉਹ ਕਿੱਥੋਂ ਵੇਖਣਾ ਪੋਤਿਆਂ ਨੇ ਅਸੀਂ ਜੋ ਦੁਨੀਆ 'ਤੇ ਦੇਖ ਲਿਆ ਉਹ ਕਿੱਥੋਂ ਵੇਖਣਾ ਪੋਤਿਆਂ ਨੇ ਇਹਨਾਂ ਜਹਾਜ਼ 'ਤੇ ਕਾਰਾਂ ਵੇਖ ਲਈਆਂ ਇਹ ਕਿਵੇਂ ਚੜ੍ਹਨਗੇ ਗੱਡੇ 'ਤੇ ਹੜ ਵਾਹੁੰਦਾ ਬਾਪੂ ਗਰਮ ਹੋਇਆ ਕਦੇ ਨਾਰੇ 'ਤੇ ਕਦੇ ਬੱਗੇ 'ਤੇ ਉਹ ਖੱਦਰ ਦਾ ਨਿੱਘ ਭੁੱਲਣਾ ਨਹੀਂ ਜਿਹੜਾ ਦਿੱਤਾ ਸੂਤ ਗਲੁੱਟਿਆਂ ਨੇ ਮੈਂ ਇਹੋ ਜਿਹੀਆਂ ਗੱਲਾਂ ਉਹਦੇ 'ਚ ਲਿਆਉਣਾ ਚਾਹੁੰਦਾ ਵੀ ਜਵਾਕ ਪੁੱਛਣ ਸੁਣ ਛੇਕ ਸਾਲ ਦਾ ਬਰਾੜ ਸਾਹਿਬ ਹਾਂਜੀ ਉਹ ਇੱਥੇ ਗਿਆ ਉੱਥੇ ਸਾਡੇ ਮੱਕੀ ਲਾਈ ਹੋਈ ਥੋੜ੍ਹੀ ਜਿਹੀ ਕਹਿੰਦਾ ਪਾਪਾ ਜੀ ਮੱਕੀ ਦਾ ਪੇੜ ਮੈਂ ਕਿਹਾ ਪਹਿਲਾਂ ਤਾਂ ਹਿੰਦੀ ਨਹੀਂ ਬੋਲਣੀ ਦੂਜਾ ਪੇੜ ਨਹੀਂ ਹੁੰਦਾ ਹਾਂ ਅਤੇ ਉਹਦੇ 'ਚ ਨਾ ਮੈਂ ਇਹੋ ਜਿਹੀਆਂ ਚੀਜ਼ਾਂ ਦੇਣੀਆਂ ਚਾਹੁੰਦਾ ਵੀ ਲੋਕ ਜਵਾਕ ਪੁੱਛਣ ਜਦੋਂ ਸੁਣ ਵੀ ਆ ਕੀ ਇੱਕ ਚੀਜ਼ ਆ ਗਲੋਟੇ ਕੀ ਸੀਗਾ ਫਿਰ ਉਹਦੇ 'ਚ ਅਗਲਾ ਪਹਿਰਾ ਮੈਂ ਲਿਖਿਆ ਕਹਿੰਦਾ ਅਸੀਂ ਬਿਨ ਕੰਪਿਊਟਰ ਦੱਸ ਦਈਏ ਕਿ ਸੱਤੂ ਨਾਮ ਤਾਂ ਰੇਟ ਹੁੰਦੇ ਸਾਡਾ ਕੁੱਕੜ ਸਾਨੂੰ ਕਹਿੰਦਾ ਸੀ ਤੁਸੀਂ ਉੱਠ ਖੜੋ ਹੁਣ ਡੇਟ ਹੁੰਦੇ ਉੱਥੇ ਟਰੱਕ ਟਰੇਲਰ ਨਹੀਂ ਵੜਨਾ ਜਿੱਥੇ ਗੱਡੀ ਵਾੜਤੀ ਬੋਤਿਆਂ ਨੇ ਅਸੀਂ ਜੋ ਦੁਨੀਆ 'ਤੇ ਦੇਖ ਲਿਆ ਉਹ ਕਿੱਥੋਂ ਵੇਖਣਾ ਪੋਤਿਆਂ ਨੇ ਕਹਿੰਦਾ ਮੈਂ ਨਿੰਦਦਾ ਨਹੀਂ ਇਸ ਵੇਲੇ ਨੂੰ ਪਰ ਉਹ ਵੇਲਾ ਵੀ ਚੰਗਾ ਸੀ ਨਾ ਫੇਸਬੁੱਕ ਨਾ ਮਿਸ ਕਾਲ ਦਾ ਪੰਗਾ ਸੀ ਨਾ ਫੇਸਬੁੱਕ ਨਾ ਵਟਸਐਪ ਨਾ ਮਿਸ ਕਾਲ ਦਾ ਪੰਗਾ ਸੀ ਦੇਸ਼ ਮੇਰੇ ਦੀ ਜੜ ਵੜਤੀ ਰਲ ਕੇ ਸਤਿਕਾਰ ਸਰਕਾਰੀ ਝੋਟਿਆਂ ਨੇ ਇੱਦਾਂ ਕਰਕੇ ਉਹ ਮੇਰਾ ਗੀਤ ਆ ਹਜੇ ਇਹਨੂੰ ਮੈਂ ਮੁਕੰਮਲ ਕਰੂੰਗਾ ਇਹ ਹੈ ਇੱਕ ਮੈਂ ਹੁਣ ਜਿਹੜਾ ਆਪਣਾ ਜਿਹੜੀ ਜਿੱਥੇ ਆਪਾਂ ਗੱਲ ਕਰ ਰਹੇ ਸੀਗੇ ਵੀ ਜਿਹੜੀ ਪੱਗ ਹੈ ਹਾਂ ਉਹਨੇ ਦੁਨੀਆ ਦੇ ਉੱਤੇ ਇਹੋ ਜਿਹਾ ਹੁਣ ਨਾਮਣਾ ਖੱਟਿਆ ਹੈ ਤਾਂ ਪਹਿਲਾਂ ਤੋਂ ਹੀ ਜਦੋਂ ਤੋਂ ਸ਼ੁਰੂਆਤ ਹੋਈ ਹੈ ਲੋਕਾਂ ਦੀਆਂ ਆਮ ਕਹਾਵਤਾਂ ਸੀ ਵੀ ਸਿੰਘ ਹੈ ਜਿਹੜੇ ਉਹ ਆਮ ਤਾਂ ਗਾਣਾ ਲਿਖਦੇ ਨਾ ਬਚ ਕੇ ਲੰਘੀ ਨਹੀਂ ਫਲਾ ਆ ਕੇ ਪੋਚਵੀਂ ਪੱਗਾਂ ਵਾਲੇ ਪਰ ਪੱਗਾਂ ਵਾਲੇ ਜਿਹੜੇ ਉਹ ਜਿੱਤਾਂ ਬਚਾਉਂਦੇ ਹੁੰਦੇ ਆ ਅਤੇ ਇਸ ਪੱਗਾਂ ਨੇ ਤਾਂ ਜਾਨਾਂ ਬਚਾਈਆਂ ਤੁਸੀਂ ਦੇਖ ਲਓ ਕੈਨੇਡਾ ਦੇ ਕਿੰਨੇ ਇਤਿਹਾਸ ਨੇ ਹੁਣ ਹੈ ਨਾ ਬਹੁਤ ਸਾਰੇ ਹਰ ਥਾਂ ਦੇ ਇਕੱਲੇ ਕੈਨੇਡਾ ਦੇ ਨਹੀਂ ਜਿੱਥੇ ਵੀ ਤੁਸੀਂ ਜਾਓਗੇ ਜਿੱਥੇ ਵੀ ਤੁਸੀਂ ਦੇਖੋਗੇ ਹਰ ਗੱਲ ਹੈ ਹਰ ਚੀਜ਼ ਹੈ ਜਿਹੜੀ ਹੈ ਉਹ ਸਿੰਘਾਂ ਦੇ ਨਾਲ ਜੁੜੀ ਹੋਈ ਹੈ ਆਪਾਂ ਕੋਈ ਨਹਿਰ ਦੇ ਵਿੱਚ ਡੁੱਬ ਗਿਆ ਉਹਨੂੰ ਬਚਾਇਆ ਕਿਸੇ ਨੂੰ ਦਰਿਆ ਦੇ ਵਿੱਚ ਡੁੱਬਿਆ ਪੱਗ ਨਾਲ ਬਚਾਇਆ ਇਹੋ ਜਿਹੀਆਂ ਕਹਾਵਤਾਂ ਜਿਹੜੀਆਂ ਸੀਗੀਆਂ ਅਤੇ ਤੁਹਾਨੂੰ ਵੀ ਮੁਬਾਰਕਬਾਦ ਤੁਸੀਂ ਮੈਨੂੰ ਜਿਵੇਂ ਕਹਿੰਦੇ ਪੱਗ ਬੰਨਦੀ ਹੈ ਬੜੀ ਖੁਸ਼ੀ ਦੀ ਗੱਲ ਹੈ ਮੈਂ ਕਹਿੰਦਾ ਦੋ ਚੀਜ਼ਾਂ ਮਿਲੀਆਂ ਮੈਂ ਜਦੋਂ ਪੱਗ ਬੰਨ੍ਹਣੀ ਸ਼ੁਰੂ ਕੀਤੀ ਪਹਿਲਾਂ ਹੁੰਦਾ ਸੀ ਮੱਖਣ ਬਰਾੜ ਹੁਣ ਕਹਿੰਦਾ ਸਰਦਾਰ ਮੱਖਣ ਸਿੰਘ ਬਰਾੜ ਅਤੇ ਮੈਂ ਕਿਹਾ ਵੀ ਕਿਸੇ ਦੋ ਚੀਜ਼ਾਂ ਉਹ ਮੈਂ ਲਿਖਿਆ ਵੀ ਜਿੱਥੇ ਪਵੇ ਮੁਸੀਬਤ ਭਾਰੀ ਉੱਥੇ ਪਹੁੰਚਦੀ ਆ ਸਰਦਾਰੀ ਬਾਂਹ ਫੜ ਲੈਂਦੇ ਜਾ ਕੇ ਦੁਖੀਆਂ ਅਤੇ ਬਿਮਾਰਾਂ ਦੀ ਇਹ ਦੁਨੀਆ ਵਿੱਚ ਕੈਸੀ ਕੌਮ ਹੈ ਸਿੰਘ ਸਰਦਾਰਾਂ ਦੀ ਸਹੀ ਭੁਚਾਲ ਆਵੇ ਜਾਂ ਹੜਾਂ ਦਾ ਮੰਜਰ ਉੱਥੇ ਜਾ ਕੇ ਲਾਉਂਦੇ ਲੰਗਰ ਭੁਚਾਲ ਆਵੇ ਜਾਂ ਹੜਾਂ ਦਾ ਮੰਜਰ ਉੱਥੇ ਜਾ ਕੇ ਲਾਉਂਦੇ ਲੰਗਰ ਆਉਣ ਸੁਨਾਮੀ ਲਹਿਰਾਂ ਜਾਂ ਡਿੱਗ ਪਏ ਸੁਰੰਗ ਪਹਾੜਾਂ ਦੀ ਇਹ ਦੁਨੀਆ ਵਿੱਚ ਕੈਸੀ ਕੌਮ ਆ ਸਿੰਘ ਸਰਦਾਰਾਂ ਦੀ ਇੰਨਾ ਤਿਆਗ ਸਾਡੀ ਕੌਮ ਦੇ ਵਿੱਚ ਹੈ ਔਰ ਬੜੀ ਖੁਸ਼ੀ ਇਸ ਗੱਲ ਦੀ ਹੁੰਦੀ ਹੈ ਮੈਨੂੰ ਜਦੋਂ ਕਈ ਦਫ਼ਾ ਨਾ ਅਸੀਂ ਮੈਨੂੰ ਬੋਲਣ ਦਾ ਮੌਕਾ ਮਿਲਦਾ ਕਿਤੇ ਧਾਰਮਿਕ ਸਥਾਨ 'ਤੇ ਜਾ ਕੇ ਜਾਂ ਕਿਸੇ ਧਾਰਮਿਕ ਫੰਕਸ਼ਨ ਦੇ ਵਿੱਚ ਅਤੇ ਮੈਂ ਲੋਕਾਂ ਨੂੰ ਕਹਿੰਦਾ ਹੁੰਦਾ ਵੀ ਆਪਾਂ ਉਸ ਕੌਮ ਨਾਲ ਵਾਬਸਤਾ ਹੈਗੇ ਹਾਂ ਕਿ ਅੱਜ ਦੁਨੀਆ ਦੀ ਸਭ ਤੋਂ ਵੱਡੀ ਕੌਮ ਹੈਗੀ ਹੈ ਈਸਾਈ ਧਰਮ ਅਤੇ ਈਸਾਈ ਧਰਮ ਦਾ ਪੋਪ ਹੈ ਜੇ ਉਹ ਅਮੈਰੀਕਾ ਜਾਂਦਾ ਤਾਂ ਕਹਿੰਦਾ ਗਾਡ ਬਲੈਸ ਅਮੈਰੀਕਾ ਜੋ ਇਟਲੀ ਜਾਂਦਾ ਕਹਿੰਦਾ ਗਾਡ ਬਲੈਸ ਇਟਲੀ ਪਰ ਸਾਡਾ ਬਾਬਾ ਕੀ ਕਹਿੰਦਾ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਔਰ ਸਰਬੱਤ ਦਾ ਭਲਾ ਮੰਗਣ ਵਾਲੀ ਜਿਹੜੀ ਆਪਣੀ ਕੌਮ ਹੈ ਪ੍ਰਾਣ ਸਾਹਿਬ ਸਾਡੀ ਕੌਮ ਦੀਆਂ ਜਦੋਂ ਅਸੀਂ ਗੱਲਾਂ ਕਰਦੇ ਹਾਂ ਪੱਗਾਂ ਦੀਆਂ ਕਰਦੇ ਹਾਂ ਠੀਕ ਹੈ ਕਿ ਦੂਜੇ ਥਾਵਾਂ 'ਤੇ ਸੋਹਣੀਆਂ ਲੱਗਦੇ ਹਾਂ ਪਰ ਪੱਗਾਂ ਲਾਉਣ 'ਚ ਵੀ ਅਸੀਂ ਮੋਹਰੇ ਹੀ ਹਾਂ ਇਹ ਤਾਂ ਹੈ ਸਾਡੀ ਇਹ ਘਾਟ ਹੈ ਜਿਹੜੀ ਇਹ ਕਿਵੇਂ ਦੂਰ ਹੋ ਬਿਲਕੁਲ ਇਹ ਘਾਟ ਜਿਹੜੀ ਹੈਗੀ ਹੈ ਸਾਡੀਆਂ ਜਿਹੜੀਆਂ ਲੀਡਰਸ਼ਿਪ ਹੈ ਅਤੇ ਖਾਸ ਕਰਕੇ ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਇਹ ਉਹਨਾਂ ਨੂੰ ਥੋੜ੍ਹਾ ਬਹੁਤਾ ਇਸ ਇਹਨਾਂ ਚੀਜ਼ਾਂ ਦੇ ਵਿੱਚ ਮੈਂ ਤੁਹਾਨੂੰ ਅੱਗੇ ਵੀ ਸ਼ਾਇਦ ਆਪਾਂ ਇੰਟਰਵਿਊ ਦੇ ਵਿੱਚ ਗੱਲ ਕੀਤੀ ਸੀਗੀ ਕਿ ਡੇਰੇ ਕਿਉਂ ਖੁੱਲ੍ਹ ਗਏ ਉਹ ਮੈਂ ਬੜੇ ਵਾਰੀ ਕੋਟ ਕਰਦਾ ਹੁੰਦਾ ਕਿ ਆਥਣ ਵੇਲੇ ਟੀਕਾ ਲਾ ਕੇ ਚੋਣ ਲਵੇ ਰਹੇ ਹਾਂਜੀ ਕਿਵੇਂ ਸੀ ਤੁਹਾਡੀ ਗੱਲ ਹਾਂ ਉਹ ਵੀ ਗੱਲ ਸੀਗੀ ਮਤਲਬ ਮੇਰਾ ਕਹਿੰਦਾ ਦੋਹੀਂ ਵੇਲੇ ਟੀਕਾ ਲਾ ਕੇ ਚੋਣ ਲਵੇਰੇ ਨੂੰ ਜੱਟਾਂ ਦਾ ਤਾਂ ਡੇਰੀ ਨੂੰ ਜਾਂ ਜਾਂਦਾ ਡੇਰੇ ਨੂੰ ਸਹੀ ਕਿਸੇ ਦੇ ਦੁੱਖ ਦੇ ਗਿੱਟੇ ਕਿਸੇ ਦੇ ਗੋਡੇ ਦੁਖਦੇ ਆ ਕਿਸੇ ਦੇ ਦੁੱਖ ਦੀ ਢੂਈ ਕਿਸੇ ਦੇ ਮੋਢੇ ਦੁਖਦੇ ਆ ਬਲੱਡ ਪ੍ਰੈਸ਼ਰ ਹੋਇਆ ਬਸ ਜਿਹੜੇ ਕਿਹੜੇ ਨੂੰ ਸਾਡੇ ਵੇਲੇ ਤਾਂ ਹੀ ਨਹੀਂ ਸੁਣੇ ਕਦੇ ਬਲੱਡ ਪ੍ਰੈਸ਼ਰ ਅੱਜ ਕਿਸੇ ਦੇ ਘਰੇ ਜਾ ਵੜੋ ਕਦੇ ਬੇਬੇ ਪਈ ਆ ਕਹਿੰਦੇ ਬਲੱਡ ਵਧਿਆ ਆ ਫਲਾਨਾ ਪਿਆ ਕਹਿੰਦੇ ਬਲੱਡ ਘਟਿਆ ਕਿਉਂਕਿ ਅੱਗੇ ਲੋਕ ਕਰਦੇ ਹੱਥਾਂ ਨਾਲ ਕੰਮ ਸਹੀ ਹੁਣ ਮੈਂ ਜਦੋਂ ਤੈਨੂੰ ਜਿਹੜੀ ਆਪਾਂ ਪਹਿਲਾਂ ਕੁਦਰਤੀ ਗੱਲ ਕਰਦੇ ਸੀਗੇ ਵੀ ਅੱਜ ਹੁਣ ਕਣਕਾਂ ਨੂੰ ਪਾਣੀ ਲੱਗ ਰਿਹਾ ਕਣਕ ਨੂੰ ਪਾਣੀ ਦੇਖ ਕੇ ਮੈਨੂੰ ਇੰਨੀ ਹੈਰਾਨੀ ਹੋਈ ਵੀ ਕਣਕ ਹਜੇ ਡੇਢ ਡੇਢ ਇੰਚ ਦੋ ਦੋ ਇੰਚ ਹੈ ਅਤੇ ਪਾਣੀ ਉਹਦੇ 'ਚ ਚਾਰ ਚਾਰ ਇੰਚ ਫਿਰਦਾ ਪਤਾ ਨਹੀਂ ਸਾਨੂੰ ਜਿਵੇਂ ਕਹਿੰਦੇ ਨਾ ਇੱਕ ਸੋਨੇ ਦੀ ਛੁਰੀ ਕਿਸੇ ਨੂੰ ਲੱਭ ਗਈ ਤਾਂ ਉਹਨੇ ਹੋਰ ਨਹੀਂ ਕਹਿੰਦੇ ਢਿੱਡ 'ਚ ਹੀ ਮਾਰ ਲਓ ਚੈੱਕ ਤਾਂ ਕਰ ਲਈਏ ਹਾਂ ਵੀ ਚੈੱਕ ਹੀ ਕਰ ਲਓ ਵੀ ਕੰਮ ਕਰਦੀ ਵੀ ਕਿ ਨਹੀਂ ਕਰਦੀ
अगे होंगे क्यारा मैं पता भी जो अं पढ़ते होंगे अठवीं नौवीं तो बजुर्गों ने कहना जा भज के देखिए क्यारा कितों तक पहुँच गया मोगे की वारी तो 14 मिनट होंगे साड़ी भी मोगे है। हाँ है ना, तो फिर 14 मिनटों के हिसाब से किला भरना तुश का पानी से मैं लगता है कदर भी सी। बिल्कुल मैं यही तो गल करता ना, जी चीज़ वाधू हो जाए कोई वैल्यू नहीं होंगी, जी बहुत मिल जाए खा खास करके मैं ये कहना चाहूँगा, हो सकता किसी को गुस्सा भी लगे तो असी मैं अच्छे तो एक पोस्ट भी पाई है कि पहला वो कंट्री जरा दुनिया के सब तो अमीर हों जो को पेट्रोल निकलता इस धरती चो, पर आने वाले कुछ सालों के ना वो कंट्री अमीर होगा जो को पानी होगा धरती दे। इस करके सानू जिन्ने भी समझदार लोग आ उन्होंने हौली हौली थोड़े लोगों को जरूर सानू गाइड करना चाहिए और दसना चाहिए कि पानी की वैल्यू जी ना ये बहुत ज़्यादा है। लोगों का ना दुध बिकता तेरा बिकता जाए कुरे पानी, तो मैंने लगता हूँ सानू कदे कदे गल ये भी करनी पड़ी तेरा मुक्या जाए कुरे पानी। पानी तो थोन दस्या ना जी जिहड़े पानी नूं अज असी उई जिहनूं कहिंदे ऐं तुरिया फिरदा कई बार सानू तो लाइनां च लगना पिया करना। हुण आपां इहदी मिसाल ही ले लो, पहलां हुंदा सी दरियावां दे विच पानी, फिर आ गया खूह दे विच पानी, फिर आ गया नलके दे विच पानी, हुण आ गया बोतल दे विच पानी। उही पानी हुण बोतल च आ गया तो हुण तुसीं देखोगे गांह कदे च आऊगा। हुण ਵੱਡੀ ਗੱਲ ਹੈ ਔਰ ਵੱਡੀ ਸਮੱਸਿਆ ਜਿਹਦੇ ਵੱਲ ਅਸੀਂ ਪੰਜਾਬੀ ਧਿਆਨ ਨਹੀਂ ਦਿੰਦੇ ਨਹੀਂ ਦਿੰਦੇ ਔਰ ਸ਼ਾਇਦ ਜ਼ਿੰਮੇਵਾਰੀ ਸਭ ਤੋਂ ਵੱਧ ਪੰਜਾਬੀਆਂ ਦੀ ਹੈ ਇੱਥੇ। ਬਿਲਕੁਲ ਕਿਉਂਕਿ ਪੰਜ ਦਰਿਆ ਸਾਡੇ ਕੋਲ ਸੀ, ਉਹਦੇ 'ਚੋਂ ਵੀ 3 ਰਹਿ ਗਏ, 3 ਨੂੰ ਵੀ ਗੰਧ ਲੱਗ ਗਿਆ, ਵੀ ਕਿੱਥੇ ਹੈ ਜੀ, 1.5 ਕੀ ਰਹਿ ਗਿਆ ਮੇਰੇ ਹਿਸਾਬ ਨਾਲ ਤਾਂ। ਸਹੀ ਬਿਲਕੁਲ ਮਰਾੜ ਸਾਹਿਬ, ਬਹੁਤ ਸਾਰੀਆਂ ਸਮੱਸਿਆਵਾਂ ਹੈ ਜਿਹੜੀਆਂ ਸਾਡੇ ਸਾਹਮਣੇ ਨੇ ਇਸ ਵਕਤ, ਔਰ ਤੁਸੀਂ ਵਿਦੇਸ਼ ਰਹਿੰਦੇ ਹੋ, ਦੇਸ਼ ਦੇ ਨਾਲ ਇਨ ਟੱਚ ਰਹਿੰਦੇ ਹੋ। ਇੱਕ ਜਿਹੜੀ ਹੋਰ ਗੱਲ ਹੈ, ਪ੍ਰਵਾਸ ਹੈ ਤੁਹਾਡੇ ਵੇਲੇ ਹੋਇਆ, ਉਹਦੇ ਕਾਰਨ ਥੋੜ੍ਹੇ ਸੀ ਚਾਹ ਦੇ ਨਾਲ ਲੋਕ ਜਾਂਦੇ, ਅੱਜ ਮਜਬੂਰੀ 'ਚ ਜਾ ਰਹੇ ਆ ਇੱਥੇ। ਜੇ ਕੁੜੀ ਨੇ ਆਇਲਸ ਕਰ ਲਈ ਤਾਂ ਫਿਰ ਇਹ ਹੁੰਦਾ ਕਿ ਮੁੰਡਾ ਕੋਈ ਉਹੋ ਜਿਹਾ ਮਿਲ ਜਾਵੇ, ਅਤੇ ਜੇ ਮੁੰਡੇ ਨੇ ਕਰ ਲਈ ਫਿਰ ਹੁੰਦਾ ਕਿ ਜ਼ਮੀਨ ਦਾ ਖਰੀਦਦਾਰ ਮਿਲ ਜਾਵੇ, 20-22 ਲੱਖ ਦਾ ਤਾਂ ਸਾਨੂੰ ਜੁਗਾੜ ਕਰਨਾ ਪੈਂਦਾ। ਤੀਜੀ ਗੱਲ ਹੈ ਸੌਦੇਬਾਜ਼ੀਆਂ ਕਰਕੇ ਬਾਹਰ ਭੇਜਣਾ ਪੈ ਰਿਹਾ, ਉੱਥੋਂ ਦੇ ਹਾਲਾਤ ਵੀ ਤੁਸੀਂ ਜਾਣਦੇ ਹੋ, ਇਹਦੇ 'ਤੇ ਕੀ ਕਹੋਗੇ? ਮੈਂ ਇਹੀ ਗੱਲ ਕਰਨੀ ਚਾਹੁੰਦਾ ਸੀਗਾ ਖਾਸ ਕਰਕੇ ਕਿ ਅੱਜ ਸਾਡੇ ਨੌਜਵਾਨ ਆ ਜਿਹੜੇ, ਉਹਨਾਂ ਨੂੰ ਮੈਂ ਇੱਕ ਸੁਨੇਹਾ ਜ਼ਰੂਰ ਦੇਊਂਗਾ ਵੀ ਕੁੜੀਆਂ ਆਇਲਟ ਕਰ ਜਾਂਦੀਆਂ, ਤੁਹਾਡੇ ਕੋਲ ਆਇਲਟ ਕਿਉਂ ਨਹੀਂ ਹੁੰਦੀ ਯਾਰ? ਹੈ ਨਾ, ਕਿਉਂਕਿ ਮੁੰਡਾ ਕੀ ਕਰਦਾ ਜੇ ਪਿਓ ਕਰ ਪੜ੍ਹਦਾ, ਕੋਈ ਨਹੀਂ ਆਈਲੈਟ ਵਾਲੀ ਕੁੜੀ ਲੱਭ ਲਾਂਗੇ, ਆਈਲੈਟਸ ਵਾਲੀ ਕੁੜੀ ਲੱਭ ਲਾਂਗੇ, ਠੀਕ ਨਹੀਂ? ਫਿਰ ਉਹ ਜਾ ਕੇ ਬਾਹਰ, ਤੁਹਾਨੂੰ ਤੁਸੀਂ ਖਬਰਾਂ ਪੜ੍ਹਦੇ ਹੋ ਕਿ ਕੁਛ ਹੋ ਰਿਹਾ, ਮੈਨੂੰ ਬੜੇ ਲੋਕਾਂ ਦੇ ਫੋਨ ਆਏ ਜਦੋਂ ਆ ਕੇਸ ਆਇਆ ਸੀ ਬੇਅੰਤ ਕੌਰ ਆ ਕੁੜੀ ਜਿਹਦਾ ਹਸਬੈਂਡ ਨੇ ਸੁਈਸਾਈਡ ਕਰ ਲਈ ਸੀ, ਉਹ ਮੈਨੂੰ ਕਹਿੰਦੇ ਜੀ ਗਾਣਾ ਗੁਣਾ ਤੁਸੀਂ ਇਹ 'ਤੇ ਵੀ ਲਿਖੋ। ਮੈਂ ਕੁੜੀ 'ਤੇ ਗੀਤ ਲਿਖਣਾ ਸ਼ੁਰੂ ਕਰਤਾ, ਫਿਰ ਮੈਂ ਜਦੋਂ ਲਿਖ ਲਿਆ ਨਾ, ਫਿਰ ਮੈਂ ਸੋਚਿਆ ਮੈਂ ਯਾਰ ਨਹੀਂ ਇਹ ਜਿਆਦਤੀ ਹੈ ਜੇ ਇਕੱਲੀ ਉਹਦੇ 'ਤੇ ਲਿਖਿਆ ਜਾਵੇ, ਅਤੇ ਮੈਂ ਕਿਹਾ ਵੀ ਦੋਨਾਂ ਧਿਰਾਂ ਦਾ ਕਸੂਰ ਹੁੰਦਾ। ਫਿਰ ਮੈਂ ਉਹ ਲਿਖਿਆ, ਕਹਿੰਦਾ ਤੈਨੂੰ ਕਿਵੇਂ ਸਮਝਾਵਾਂ ਲੈ ਕੇ ਗੁਰੂ ਘਰੇ ਲਾਵਾਂ, ਪਹੁੰਚ ਕੇ ਕਨੇਡਾ ਮੈਨੂੰ ਨਾ ਬੋਲਤੀ, ਚੁੰਨੀ ਮਾਂ ਦੀ ਕਰੀ ਕੋ ਲੀਰਾਂ ਲੀਰਾਂ ਨਹੀਂ ਪਿਓ ਦੀ ਕਾਹ ਤੋਂ ਪੱਗ ਰੋਲਤੀ। ਉਹ ਕਹਿੰਦੀ ਮੇਰੇ 7 ਬੈਂਡ ਆਏ ਤੂੰ ਵੀ ਤਾਂਹੀਓ ਪੈਸੇ ਲਾਏ, ਕਹਿੰਦੀ ਮੇਰੇ 7 ਬੈਂਡ ਆਏ ਤੂੰ ਵੀ ਤਾਂਹੀਓ ਪੈਸੇ ਲਾਏ, ਜਿੰਨਾ ਕੀਤੀ ਨਹੀਂ ਪੜ੍ਹਾਈ ਕਿਵੇਂ ਬਾਹਰ ਜਾਂਦਾ ਹੈ, ਜੂਆ ਖੇਡਦੇ ਬਥੇਰੇ, ਕੋਈ ਜਿੱਤ ਜਾਂਦਾ ਹੈ ਅਤੇ ਕੋਈ ਹਾਰ ਜਾਂਦਾ ਹੈ, ਗਲਤ ਹੈ ਜੂਆ ਹੈ ਕਹਿੰਦੀ ਇਹ ਤਾਂ। ਉਹਦੇ ਵਿੱਚ ਇੱਕ ਪੈਰਾ ਮੈਨੂੰ ਅੱਗੇ ਯਾਦ ਹੁੰਦਾ, ਉਹ ਮੈਂ ਕੰਪਲੀਟ ਕਰਨਾ ਹੋ ਵੈਸੇ ਤਾਂ ਉਹਨੂੰ, ਕਹਿੰਦੀ ਸਾਡੀ ਉਮਰ ਨਿਆਣੀ, ਪਤਾ ਤੈਨੂੰ ਵੀ ਸੀ ਸਾਰਾ, ਪਤਾ ਮੈਨੂੰ ਵੀ ਸੀ ਸਾਰਾ, ਸਾਡੀ ਉਮਰ ਨਿਆਣੀ ਸੌਦਾ ਕਰ ਬੈਠੇ ਭਾਰਾ, ਕਹਿੰਦੀ ਸੀ ਤਾਂ ਸੌਦਾ ਹੀ ਕਿਸਮ ਦਾ। ਸੋ ਇਸ ਕਰਕੇ ਨਾ ਹੁਣ ਸੌਦੇਬਾਜ਼ੀਆਂ ਹੋ ਕੇ ਜਾਂਦੇ ਨੇ ਲੋਕ, ਫਿਰ ਕਈ ਦਫ਼ਾ ਉੱਥੇ ਜਾ ਕੇ ਫਿਰ ਹੋਰ ਸਿਆਪੇ ਪੈਂਦੇ ਆ। ਹੁਣ ਮੈਂ ਇੱਕ ਮੇਰਾ SSP ਦੋਸਤ ਸੀ, ਉਹਦੇ ਕੋਲ ਕੁਦਰਤੀ ਮੈਂ ਇੱਕ ਦਿਨ ਗਿਆ, ਉਹ ਮੈਨੂੰ ਕਹਿੰਦਾ ਹੁਣ ਸਾਡੇ ਕੋਲ ਸਭ ਤੋਂ ਵੱਧ ਕੇਸ ਇਹ ਆਉਂਦੇ ਆ ਵੀ ਕੁੜੀ 'ਤੇ ਪੈਸੇ ਲਾਤੇ ਜਾਂ ਮੁੰਡੇ 'ਤੇ ਲਾਤੇ, ਹੁਣ ਸਾਦਾ ਨਹੀਂ ਜੀ ਉਹ ਬੁਲਾਉਂਦਾ ਨਹੀਂ ਜੀ। ਮੈਂ ਇੱਕ ਜਦੋਂ ਜਹਾਜ਼ 'ਚ ਜਾਂਦਾ ਜਾਂਦਾ ਸੀ, ਉਹਦੇ 'ਚ ਵੀ ਮੈਂ ਆਹੀ ਦੇਖਦਾ ਸੀਗਾ, ਜਿਹੜੇ ਤੁਸੀਂ ਪ੍ਰਵਾਸ ਦੀ ਗੱਲ ਕਰਦੇ ਹੋ ਜੀ, ਅਤੇ ਉਹਦੇ ਵਿੱਚ ਮੈਂ ਦੇਖਣਾ ਸ਼ੁਰੂ ਕੀਤਾ ਵੀ ਉਹ ਗੀਤ ਇਸੇ ਤਰ੍ਹਾਂ ਇਹਦੇ ਵਾਸਤੇ ਲਿਖਿਆ ਸੀਗਾ ਮੈਂ ਵੀ ਭੱਜੇ ਜਾਂਦੇ ਦੱਸੋ ਕੁਝ ਜਵਾਕ ਬਾਹਰ ਨੂੰ, ਠੀਕ ਨਹੀਂ? ਬਸ ਕੋਈ ਲੀਡਰ ਨਹੀਂ ਸੋਚਦਾ, ਕੋਈ ਸੰਸਥਾ ਨਹੀਂ ਹੈਗੀ ਜਿਹੜੀ ਸਾਨੂੰ ਦੱਸ ਸਕੇ ਵੀ ਜੇ ਸਾਡੇ ਬੱਚੇ ਪੜ੍ਹ ਕੇ ਇੱਥੇ ਕੋਈ, ਜਾਂ ਅਸੀਂ ਬਿਜ਼ਨਸ ਖੋਲ੍ਹਾਂਗੇ ਜਾਂ ਅਸੀਂ ਕੁਛ ਕਰਾਂਗੇ, ਜਿਹਦਾ ਕਿਹਦਾ ਪੁੱਛਿਆ ਕੀ ਕਰਦਾ ਮੁੰਡਾ ਜਵਾਕ, ਬਸ ਜੀ ਉਹ ਆਈਲੈਟ ਕਰੀ ਜਾਂਦਾ, ਕਾਲਜ ਸਾਰੇ ਬੰਦ ਹੋ ਗਏ ਮੇਰੇ ਹਿਸਾਬ ਨਾਲ ਤਾਂ। ਬਿਲਕੁਲ ਬਹੁਤ ਥੋੜ੍ਹੇ ਸਟੂਡੈਂਟ ਰਹਿ ਗਏ ਜਿਹੜੇ ਵੀ ਹੈਗੇ, ਥੋੜ੍ਹੇ ਸਟੂਡੈਂਟ ਰਹਿ ਗਏ ਜਾਂ ਜਿਹੜੇ ਉਹ ਆਗੇ ਬਾਹਰ ਭੇਜ ਨਹੀਂ ਸਕਦੇ ਉਹਨਾਂ ਦੇ ਜਵਾਕ, ਬਸ ਉਹਨਾਂ ਦੇ ਜਵਾਕ ਰਹਿ ਗਏ। ਸੋ ਇਸ ਕਰਕੇ ਇੱਕ ਸਾਡੀ ਕੁਦਰਤੀ ਜਿਹਨੂੰ ਕਹਿੰਦਾ ਮੈਟੈਲਿਟੀ ਇੱਦਾਂ ਦੀ ਹੋ ਚੁੱਕੀ ਹੈ ਸਾਡੀ, ਇੱਕ ਰਿਸ਼ਤੇਦਾਰੀ 'ਚੋਂ ਸੀ ਕੁੜੀ, ਉਹ ਮੈਨੂੰ ਕਹਿਣ ਲੱਗੀ ਵੀ ਇਸ ਤਰ੍ਹਾਂ ਕਰਕੇ ਨਾ ਮੇਰੇ ਘਰਦੇ ਕਹਿੰਦੀ ਮੈਨੂੰ ਕਹਿੰਦੀ ਆਈਲੈਟ ਕਰ, ਪਰ ਮੈਂ ਨੇਵੀ 'ਚ ਜਾਣਾ ਚਾਹੁੰਦੀ। ਮੈਂ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ, ਮੈਂ ਕਿਹਾ ਵੀ ਕੁੜੀ ਨੂੰ ਪੁੱਛੋ ਤੁਸੀਂ ਵੀ ਤੂੰ ਕਰਨਾ ਕੀ ਚਾਹੁੰਦੀ ਹੈ ਜੀ, ਅਤੇ ਮੈਂ ਉਹਨੂੰ ਪੁੱਛਿਆ ਕੁੜੀ ਨੂੰ ਵੀ ਤੂੰ ਨੇਵੀ ਦਾ ਕੀ ਦੇਖਿਆ, ਕਹਿੰਦੀ ਸਾਡੇ ਕੈਂਪ ਲਾਇਆ ਸੀ ਅਤੇ ਉਹਨਾਂ ਨੇ ਸਾਨੂੰ ਗਾਈਡ ਕੀਤਾ ਅਤੇ ਕਹਿੰਦੀ ਉੱਥੋਂ ਮੈਂ
एक्सपायर होए भी जरूर कहती इस तरह करना चाहिए पर वो नहीं मने उन्होंने बशीर अखीर बेचारे जहाज चढ़ा था ਬਰਾੜ ਸਾਹਿਬ ਇੰਡੀਆ ਕਿੰਨਾ ਚਿਰ ਰਹਿਣਾ ਫਿਰ ਹੁਣ ਮੈਂ ਹੈਗਾ ਜੀ ਐਂਡ ਆਫ ਮਾਰਚ ਤੱਕ ਜੇ ਲੋਕਡਾਊਨ ਨਾ ਲੱਗਿਆ ਹਾਂ ਜੇ ਲੋਕਡਾਊਨ ਲੱਗ ਗਿਆ ਫਿਰ ਹੋਰ ਹੋਰ ਰਹਿ ਪਾਂਗੇ ਇੱਥੇ ਹੋਰ ਕੀ ਆ ਫਿਰ ਦਰਵਾਜ਼ਾ ਖੁੱਲਾ ਹੋਊਗਾ ਅਸਲ 'ਚ ਮਤਲਬ ਇਹਨਾਂ ਉਹਨਾਂ ਲੋਕਾਂ ਨੂੰ ਬੜਾ ਔਖਾ ਹੋਇਆ ਪਿਛਲੀ ਵਾਰ ਵੀ ਜਿਹੜੇ ਉੱਦਾਂ ਘੁੰਮਣ ਫਿਰਨ ਆਏ ਸੀ ਜਿਹਨਾਂ ਦਾ ਘਰ ਬਾਰ ਹੈ ਨਹੀਂ ਸੀ ਉਹਨਾਂ ਨੂੰ ਬਹੁਤ ਔਖਾ ਉਹ ਤਾਂ ਲੋਕੀ ਝਾਕਦੇ ਵੀ ਐਂ ਹੁੰਦੇ ਸੀ NRI ਇਹ ਇਹਦੇ ਉੱਤੇ ਭਲਾ ਕਰੋਨਾ ਨਾਲ ਲੈ ਗਿਆ ਉਦੋਂ ਕਿੰਨਾ ਕਿਸੇ ਨੂੰ ਸਾਹਮਣਾ ਕਰਨਾ ਪਿਆ ਸਾਨੂੰ ਤਾਂ ਨਹੀਂ ਖੈਰ ਸਾਹਮਣਾ ਕਰਨਾ ਪਿਆ ਕਿਉਂਕਿ ਆਪਾਂ ਤਾਂ ਘਰੇ ਸੀਗੇ ਆਪਦੇ ਤੇ ਦੇਖੋ ਦੋ ਵਾਰੀ NRI ਦੀ ਦੱਸ ਪੁੱਛ ਹੁੰਦੀ ਸੀ ਪਹਿਲਾਂ ਜਦੋਂ ਖੇਡ ਮੇਲੇ ਹੁੰਦੇ ਸੀ ਉਦੋਂ ਐਂ ਹੁੰਦਾ ਵੀ NRI ਆਉਣਗੇ ਤੇ ਚਾਰ ਪੈਸੇ ਲਾਉਣਗੇ ਹਨਾ ਵਿਆਹਾਂ ਤੇ ਸਾਦੇ ਸੀ ਤੇ ਜਦੋਂ ਇਹ ਕਰੋਨਾ ਹੋ ਗਿਆ ਸੀ ਉਦੋਂ NRI ਤੋਂ ਭੱਜਦੇ ਹੁੰਦੇ ਸੀ ਵੀ ਉਹ NRI ਆ ਗਿਆ ਬਿਲਕੁਲ ਜੀ ਬਿਲਕੁਲ ਬਹੁਤ ਉਹ ਸਮਾਂ ਸਮਾਂ ਹੈ ਕੋਈ ਵੀ ਕਹਿੰਦੇ ਹੁੰਦੇ ਨੇ ਸਮਾਂ ਜਿਹੜੇ ਆਉਂਦੇ ਆ ਕਦੇ ਬੋਤੇ ਹਾਂ ਕਦੇ ਕੁਛ ਕਦੇ ਕੁਛ ਵੱਧ ਘੱਟ ਚੱਲਦੀ ਰਹਿੰਦੀ ਹੈ ਜ਼ਿੰਦਗੀ ਆ ਚੱਲਣੇ ਤੋਂ ਮੈਂ ਸੋਚ ਰਿਹਾ ਹਾਂ ਜੋ ਵੀ ਆਪਾਂ ਡਿਸਕਸ ਕਰ ਰਹੇ ਹਾਂ ਪਹਿਲਾਂ ਸਾਡਾ ਗਾਣਾ ਤੁਸੀਂ ਸੁਣਿਆ ਹੀ ਸੀਗਾ ਚਿੱਟੀ ਮੂਲੀ ਲਾਲ ਟਮਾਟਰ ਹਰੇ ਰੰਗ ਦੇ ਖੀਰੇ ਇਸ ਧਰਤੀ 'ਚੋਂ ਤੇਲ ਨਿਕਲਦਾ ਸੋਨਾ ਚਾਂਦੀ ਹੀਰੇ ਤਿੰਨ ਤਿੰਨ ਫਸਲਾਂ ਕੱਢ ਕੇ ਮਿੱਤਰਾ ਪੂਰੇ ਕਰਦਾ ਖਰਚੇ ਉਹ ਧਰਤੀ ਹਵਾ ਅਤੇ ਪਾਣੀ ਬੰਦਿਆ ਤਿੰਨੇ ਗੰਦੇ ਕਰਦੇ ਸੋ ਇਹ ਅੱਜ ਹੁਣ ਅਸੀਂ ਜਿਹੜਾ ਵਾਤਾਵਰਨ ਆ ਜਾਂ ਜੋ ਵੀ ਕੁਛ ਹੈਗਾ ਅਸੀਂ ਉਹ ਸਾਰਾ ਆਪਦੀ ਆਪ ਜਿਹੜਾ ਬੰਦੇ ਨੇ ਇਹਨੂੰ ਗਲਤ ਕਰਦਾ ਸਹੀ ਅਤੇ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਮੈਂ ਜ਼ਿਆਦਾਤਰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਚਾਹੁੰਦਾ ਦੂਸਰੀ ਆ ਜਿਹੜੀ ਤੁਸੀਂ ਆਪਾਂ ਗੱਲ ਕੀਤੀ ਸੀ ਪ੍ਰਵਾਸ ਵਾਲੀ ਵਿਦੇਸ਼ੀਆਂ ਵਾਲੀ ਹੁਣ ਮੈਂ ਮੇਰੇ ਹਿਸਾਬ ਨਾਲ ਇੱਕ ਤਰੀਕਾ ਹੋਰ ਹੋ ਗਿਆ ਅੱਗੇ ਵਿਦੇਸ਼ੀਆਂ ਨੂੰ ਜਿਹੜੇ ਅੱਗੇ ਫੋਨ ਵਗੈਰਾ ਨਹੀਂ ਸੀ ਹੁੰਦੇ ਇਸ ਕਰਕੇ ਉਹ ਦੋ ਖਿੱਚ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੁਣ ਤਾਂ ਨਿੱਤ ਤੁਸੀਂ ਵੀਡੀਓ ਕਾਲ ਕਰ ਲਓ ਦੂਜੀ ਕਾਲ ਕਰ ਲਓ ਅਤੇ ਐਕਚੁਲੀ ਤਾਂ ਹੁਣ ਉਹ ਗੱਲ ਕਰਦੇ ਹੁੰਦੇ ਨਾ ਜਦੋਂ ਤਾਂ ਇੱਧਰ ਸ਼ਾਮ ਹੁੰਦੀ ਹੈ ਉਦੋਂ ਉੱਧਰ ਮੋਰਨਿੰਗ ਹੁੰਦੀ ਹੈ ਇੱਧਰ ਵਾਲਿਆਂ ਦਾ ਪੈਗ ਲੱਗਾ ਹੁੰਦਾ ਉਹ ਘੁਮਾ ਲੈਂਦੇ ਤਾਂ ਖੜਾ ਨਹੀਂ ਛੱਡਦੇ ਅਤੇ ਜਦੋਂ ਉੱਧਰ ਸ਼ਾਮ ਹੁੰਦੀ ਹੈ ਉਹ ਮਾਂ ਦੇ ਪੁੱਤ ਇੱਧਰ ਆਪਣੇ ਸਵੇਰਾ ਹੁੰਦਾ ਅਤੇ ਉਹ ਜਦੋਂ ਘੁਮਾ ਲੈਂਦਾ ਨਾ ਬਸ ਉਹ ਲੱਗਿਆ ਰਹੂਗਾ ਪਰ ਉਹ ਖੜ ਜਾ ਬਸ ਮੇਰਾ ਲੋਡ ਚੱਕਿਆ ਵਾ ਅਤੇ ਗੱਲਾਂ ਕਰੀ ਚੱਲ ਤੱਕ ਮੈਂ ਇੰਨੇ ਕਿਲੋਮੀਟਰ ਜਾ ਵੜਿਆ ਅਤੇ ਇਹ ਮਤਲਬ ਤਾਂ ਗੱਲਾਂ ਜਿਹੜੀਆਂ ਹੈਗੀਆਂ ਨਾ ਬੜੀਆਂ ਅਜੀਬ ਅਜੀਬ ਜਿਹੀਆਂ ਅੱਗੇ ਨਾਲੋਂ ਨਾ ਚੇਂਜ ਹੋਈ ਜਾਂਦੀ ਹੈ ਥੋੜ੍ਹੀ ਥੋੜ੍ਹੀ ਇਸ ਕਰਕੇ ਲੋਕਾਂ ਦਾ ਜਦੋਂ ਆਉਂਦੇ ਅੱਗੇ ਆਉਂਦਾ ਸੀ ਆ ਮੱਖਣਾ ਬਰਾੜ ਆ ਗਏ ਫਲਾਨਿਆਂ ਦਾ ਅਤੇ ਸਾਰਾ ਅੱਧਾ ਪਿੰਡ ਇਕੱਠਾ ਹੋ ਜਾਂਦਾ ਸੀਗਾ ਹੁਣ ਕਿਉਂਕਿ ਹਰ ਘਰ ਦਾ ਕੋਈ ਨਾ ਕੋਈ ਚੀਜ਼ ਗਿਆ ਸੀ ਅੱਗੇ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਸੀਗੀਆਂ ਮੇਰੇ ਵਾਸਤੇ ਆਹ ਚੀਜ਼ ਲਿਆਈ ਜਾਂ ਫਲਾਨੀ ਲਿਆਈ ਹੈ ਨਾ ਹੁਣ ਉਹ ਵੀ ਘੱਟ ਗਿਆ ਘੱਟ ਕਿਉਂ ਗਿਆ ਇੱਕ ਤਾਂ ਚੀਜ਼ਾਂ ਉਹ ਇੱਥੇ ਮਿਲਣ ਲੱਗ ਗਈਆਂ ਪਹਿਲੀ ਗੱਲ ਤਾਂ ਇੱਕ ਮੇਰਾ ਦੋਸਤ ਸੀ ਹੱਸਣ ਲੱਗ ਗਿਆ ਮੈਨੂੰ ਜਦੋਂ ਅਸੀਂ ਗਏ ਗਏ ਹਾਂ ਅਤੇ ਉਦੋਂ ਉਦੋਂ ਬਾਅਦ ਜਦੋਂ ਆਉਣਾ ਸੀ ਪਹਿਲੀ ਵਾਰ ਕਹਿੰਦਾ ਮੈਂ ਕਹਿੰਦਾ ਕੰਮ ਕਰਨਾ ਇੱਕ ਮੈਂ ਕਿਹਾ ਦੱਸ ਔਰ ਕੀਤਾ ਵੀ ਉਹਨੇ ਮੈਂ ਕਿਹਾ ਕਿੱਦਾਂ ਹੋਇਆ ਫਿਰ ਗੇੜਾ ਕੱਢ ਕੇ ਤਿੰਨਾਂ ਮਹੀਨਿਆਂ ਬਾਅਦ ਮੁੜ ਗਿਆ ਕਹਿੰਦਾ ਮੈਂ ਆਪਦੇ ਮੁੰਡੇ ਨੂੰ ਦੋਸਤ ਨੂੰ ਕਿਹਾ ਵੀ ਤੂੰ ਆਪਦੀ ਮਾਂ ਵਾਸਤੇ ਸੂਟ ਸਾਟ ਭੇਜਣਾ ਤਾਂ ਗੱਲ ਕਰ ਮੈਂ ਜਾਣਾ ਕਹਿੰਦਾ ਉਹਨੇ ਦੋ ਸੂਟ ਲੈ ਕੇ ਫੜਾ ਤੇ ਕਹਿੰਦਾ ਮੈਂ ਇੱਕ ਨੂੰ ਕਿਹਾ ਤੂੰ ਆਪਦੇ ਭਰਾ ਵਾਸਤੇ ਜੇ ਜੈਕਟ ਲੈਣੀ ਤਾਂ ਲੈ ਲਾ ਮੈਂ ਚੱਲਿਆ ਘੜੀ ਲਿਆਉਣੀ ਤਾਂ ਗੱਲ ਕਰ ਉਹਨੇ ਲੈ ਤਾ ਕਹਿੰਦਾ ਟੈਚੀ ਭਰ ਲਿਆ ਤਾਂ ਜਾ ਕੇ ਲੈ ਮੁੜ ਕੇ ਆ ਕੇ ਕਹਿੰਦਾ ਟੈਚੀ ਗੁਆਚ ਗਿਆ ਯਾਰ ਕਹਿੰਦਾ ਆਪਣਾ ਆਪਦਾ ਕੰਮ ਸਰ ਗਿਆ ਕਹਿੰਦਾ ਇੱਦਾਂ ਅੱਗੇ ਇਹਨਾਂ ਇਹਨਾਂ ਚੀਜ਼ਾਂ ਦੇ ਵਿੱਚ ਬੜਾ ਕੁਛ ਹੁੰਦਾ ਸੀਗਾ ਜਦੋਂ ਉੱਥੇ ਕਈ ਵਾਰੀ ਵੈਸਲੀਨ ਦੀ ਡੱਬੀ ਫੜਾਉਣੀ ਇੱਕ ਨੂੰ ਅਤੇ ਉਹਨੂੰ ਕਹਿੰਦਾ ਵੈਸਲੀਨ ਦੀ ਡੱਬੀ ਸਾਡੀ ਯਾਰ ਲੈ ਕੇ ਜਾਈ ਅਤੇ ਅਗਲਾ ਲਿਆਉਂਦਾ ਸੀ ਉਹ ਤੋਂ ਪਤਾ ਲੱਗਦਾ ਉਹ ਸੋਨੇ ਦਾ ਕੜਾ ਪਾਇਆ ਹੁੰਦਾ ਸੀ ਵਿੱਚ ਹੁਣ ਤਾਂ ਮਤਲਬ ਕਿਉਂਕਿ ਹੁਣ ਚੀਜ਼ਾਂ ਇਹ ਹੋ ਗਈਆਂ ਹੁਣ ਸ਼ਰੇਆਮ ਲੈ ਕੇ ਆਉਂਦੇ ਫਿਰ ਉਸ ਤੋਂ ਬਾਅਦ ਗੱਲ ਚੱਲੀ ਵੀ ਜੇ ਹੁਣ ਤੈਨੂੰ ਕੋਈ ਸੂਟ ਫੜਾਉਣਾ ਜਾਂ ਫੜਾਉਣਾ ਉਹਦੀ ਫੋਟੋ ਖਿੱਚ ਕੇ ਪਾ ਦੇਣੀ ਘਰਦਿਆਂ ਨੂੰ ਵੀ ਆਹ ਸੂਟ ਆਊਗਾ ਜਾਂ ਆਹ ਚੀਜ਼ ਮੈਂ ਫੜਾਈ ਹੈ ਹੁਣ ਮਤਲਬ ਇਹ ਹਰ ਇੱਕ ਚੀਜ਼ ਜਿਹਨੂੰ ਕਹਿੰਦੇ ਸਮੇਂ ਦੇ ਨਾਲ ਬਦਲਦੀ ਤੁਰੀ ਜਾਂਦੀ ਹੈ ਸੋ ਇਹਨਾਂ ਗੱਲਾਂ ਦੀ ਬਾਰੇ ਮੈਂ ਕਈ ਗੱਲਾਂ ਮੈਂ ਬਹੁਤ ਵਾਰੀ ਸੋਚਦਾ ਹੁੰਦਾ ਵੀ ਦੇਖੋ ਦੁਨੀਆ ਉਹਦੇ ਉੱਤੇ ਸਮਾਂ ਜਿਹੜਾ ਕਿਸ ਕਿਸ ਟਾਈਪ ਦਾ ਆਈ ਜਾਂਦਾ ਕਿਵੇਂ ਉਹਨੂੰ ਆਪਾਂ ਬਦਲੀ ਜਾਂਦੇ ਹਾਂ ਉਹਦੇ ਨਾਲ ਵੈਸੇ ਤਾਂ ਬੰਦਾ ਤਾਂ ਕਹਿੰਦੇ ਉਹੀ ਇਨਸਾਨ ਜਿਹੜਾ ਸਮੇਂ ਦੇ ਹਿਸਾਬ ਨਾਲ ਬਦਲਦਾ ਤੁਰਿਆ ਜਾਵੇ ਪਰ ਕਈ ਦਫ਼ਾ ਆਪਣੇ ਦਿਮਾਗ ਦੇ ਵਿੱਚ ਆਉਂਦੀ ਹੁੰਦੀ ਹੈ ਯਾਰ ਨਹੀਂ ਆਪਾਂ ਜਿੱਥੇ ਤੁਸੀਂ ਖੜ੍ਹੇ ਹਾਂ ਨਾ ਜੋ ਆਪਦਾ ਕਿਰਦਾਰ ਆ ਜਿਹੜਾ ਹੁਣ ਤੁਸੀਂ ਬਹੁਤ ਸਾਰੇ ਲੋਕ ਸਾਡੇ ਅੱਜ ਕੱਲ੍ਹ ਕੀ ਉੱਥੇ ਮੁੰਡੇ ਜਿਹੜੇ ਸਟੂਡੈਂਟ ਗਏ ਨਵੇਂ ਉਹਨਾਂ ਨਾਲ ਮੈਂ ਗੱਲ ਕਰਦਾ ਹੁੰਦਾ ਮੈਂ ਕਿਹਾ ਤੁਸੀਂ ਕੀ ਕਰਦੇ ਹੋ ਕਈਆਂ ਨੇ ਉੱਥੇ ਜਿਹੜੇ ਨੰਬਰ ਪਲੇਟਾਂ ਲਈਆਂ ਕਾਰ ਦੀਆਂ ਉਹਦੇ ਪਿੱਛੇ ਲਿਖਾਇਆ ਨੰਬਰਦਾਰ ਕਿਸੇ ਨੇ ਲਿਖਾਇਆ ਗੁੰਡਾ ਕਿਸੇ ਨੇ ਲਿਖਾਇਆ ਕੁਛ ਨਾ ਕੁਛ ਫੁਕਰਪੰਥੀ ਬਾਬਾ ਫੁਕਰਪੰਥੀ ਬਹੁਤ ਅਤੇ ਮੈਨੂੰ ਮੌਕਾ ਮਿਲ ਗਿਆ ਇੱਕ ਦਿਨ ਸਰ ਇੱਥੇ ਨੈਗਰਾ ਫਾਲ ਗੁਰਦੁਆਰਾ ਅਤੇ ਉੱਥੇ ਕਾਫੀ ਸਟੂਡੈਂਟ ਆਉਂਦੇ ਆ ਅਤੇ ਮੈਂ ਉਹਨਾਂ ਨੂੰ ਗੱਲ ਕੀਤੀ ਮੈਂ ਇਹੀ ਗੱਲ ਸੁਣੋ ਪਹਿਲੀ ਗੱਲ ਤਾਂ ਨਾ ਜਿਹੜੀ ਹੈ ਤੁਸੀਂ ਨੰਬਰਦਾਰੀ ਹੈ ਜਾਂ ਸਰਦਾਰੀ ਹੈ ਇਹਨੂੰ ਦਿੱਲੀ ਰੱਖਿਆ ਕਰੋ ਏਅਰਪੋਰਟ 'ਤੇ ਅਤੇ ਜਦੋਂ ਜਾਓਗੇ ਇੱਥੋਂ ਉਦੋਂ ਫਿਰ ਚੱਕ ਕੇ ਲੈ ਜਾਓ ਪਿੰਡ ਨੂੰ ਅਤੇ ਇੱਥੇ ਜਿਹੜੀ ਹੈ ਨਾ ਇਹ ਚੱਲਣੀ ਨਹੀਂ ਆਪਣੀ ਇਹ ਇਸ ਕਰਕੇ ਤੁਸੀਂ ਇੱਥੇ ਤਿੰਨ ਚੀਜ਼ਾਂ ਬੰਦੇ ਦੀਆਂ ਤਿੰਨ ਰੈਕਡ ਇੱਕ ਰੈਕਡ ਹੈਗਾ ਤੁਹਾਡੇ ਲਾਇਸੈਂਸ ਦਾ ਰੈਕਡ ਜੇ ਅੱਜ ਤੁਸੀਂ ਕਾਰ 60 ਕਿਲੋਮੀਟਰ ਦੀ ਸਪੀਡ ਆ ਅਤੇ ਉੱਥੇ 120 ਕਿਲੋਮੀਟਰ ਭਜਾਈ ਜਾਂਦੇ ਜਾਂ 50-100 ਭਜਾਈ ਜਾਂਦੇ ਉਹਨਾਂ ਨੇ ਤੁਹਾਨੂੰ ਟਿਕਟ ਇਹੋ ਜਿਹੀ ਦੇਣੀ ਹੈ
सारी उम्र तुम याद रखोगे जी अज सॉरी $50 महीने की इंश्योरेंस है तो $250 हो जानी है। दूजा है सोडा क्रैडिट रैकड, अज कार कढ़ा ली नवी 3 महीने चलाई चौथे महीने कहते चंगे जी लै जाओ चक्के वो सारी उम्र नहीं थोड़े मगरों लैनी। तीजा क्रिमिनल रैकड तो थोड़ा पता ही लड़ाई झगड़े वाला जो है बहुत सारे बच्चे हो जी मिले मैंने मैंने कहते अंकल जी तुम्हें साड़ी अखा खोलती हैं अभी तो कहना समझा सी उत्थे तो जिम्मे मर्जी गड्डी ले लो जो कुछ मर्जी लो भजाओ तो आप आराम कुछ भी करो। मैं क्या थोड़े पैसे नहीं सोनू सूत करते है जे असी कोई भी काम है इतने जे मैं देखा जाए जे अद्धे लोगों बदमाश जड़े ना साडे जिहड़ा सिस्टम वह बना कि उन्होंने नाल विहार ही यहोजा किया जाता वो लोग उस तरीके समझाते हैं उन्होंने पैसों ही मांजते हैं तो उन्होंने आपदे आप ही अकल आ जाती ऑटोमैटिकली समझ जाता विषय यार ये तो मेरे से पी जाती है फिर मैं वकील करना पे शराब पी के गड्डी चला लो चल मान लो शराब पी के गड्डी चला फड़िया गया घट्टो घट बड़ा नहीं तो जो 15 लाख च ठोका जाता हाँ वह कम जाता ठीक है नहीं वो यार दोस्त भी उन्हें मुड़ के जो फोन चकनों हट जाते को लसेंस है नहीं गा क्या कहूगा अपन चक के ले जा मैंने छड़ के हाँ जो पैसे मंगूगा घर दे भी वो तो हैंडीकैप्ट हो गया किस्म का तो इस करके मैं कई बार ये तो मैं एक गीत लिखे है तेल पानी चेक करो नाल प्यार दे हौली हौली चलो विच दी बाजार दे चंगी तरह बेल्टा भी लाओ मित्रों पर दारू पी के गड्डी ना चलाओ मित्रों हाँ जी विआह शादी जाओ भावें जाओ ईद ते चंगी गल हुंदी चलना स्पीड ते उच्ची उच्ची गाने भी ना लाओ मित्रों पर दारू पी के गड्डी ना चलाओ मित्रों ते अखीर ते उहदे च जाके लिखे कहिंदा मक्खण बराड़ा भावें घरों दूरी है आप बचो होरां नूं बचाओ मित्रों पर दारू पी के गड्डी ना चलाओ मित्रों बहुत धन्यवाद जी।